واہِ گرو واہِ گرو گرو واہِ वाहे गुरु जी वाहे गुरु वाहे गुरु वाहे वाहे उदक समुंद सनन की साखिया नदी तरंग समावेंगे सुनने मिलया समदर्शी सुनने सुन मिलया समदर्शी पवन रूप होए जावेंगे बहुत हम काहे आवेंगे आवन जाना आवन जाना आवन जाना हुक्म तिसे आवन जाना हुक्म तिसे का हुक्मे बुझ समावेंगे सूरज किरण मिले जल का जल हुआ राम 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 ज्योति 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 रली संपूर्ण कियारा ज्योति ज्योति रली संपूर्ण कियारा संपूर्ण कियारा संपूर्ण कियारा सूरज किरण मिले जल का जल हुआ रा
रस पिया जिन्नी हर रस पिया जिन्नी हर रस पिया सूरज किरण मिले जन हर जीते रे तेरे नाल है गुरमति परदेसी चेती है
परदेसी जेती है मन परदेसी जेती है सब देश पराया सब देश पराया मन परदेसी जेती है सब देश पराया सब देश पराया किस पे बोलो कंठड़ी किस पे बोलो कंठड़ी किस पे बोलो सब देश पराया सब देश पराया जगत समाया कौन जाने बिन मेरिया कौन जाने बिन मेरिया किस पे खोलो गंठड़ी वाहिगुरु किस पे खोलो गंठड़ी दुखी पराया सब देश पराया नाम विहूने उने
पासा तामो वीर इन्द्रित पासा तानो वीर इन्द्रित पासा तानो वीर इन्द्रित पासा तानो वीर गुरमुख ना जपो thank you.
ओठ इशनान करो पर पाते सोए हर आराधे ओठ इशनान करो पर पाते सोए हर सहज स्थिति कर जाते हरे आपे खेले आपे देखे हरे आपे रचन रचा be your chief tonight.
कालियो नाम रतन गुणा हर बन जी नाम रतन गुणा हर बन जे लाद वखर ले चालियो सेवक की ओड़क निभही जीवित साहेब सेवे ओ अपना जीवित साहेब जीवित साहेब सेवे ओ चलते राखे हो जी सेवक की ओड़क निभही प्री तिन तन जने दी माओ आए सफल से आए सफल से आप लिए लड़ लाए आप लिए लड़ लाए आप लिए लड़ लाए Thank you.
बिछड़े थे माधो
एह जन्म तुम्हारे लिखे। कह रविदास रविदास आस लग जीवो चिर भयो दर्शन देखे। बहुर हम काहे आवे इबादत करन लई उस मालक नू चेते करन लई सारे असी रल मिल के बैठे हैं, उस मालक दी कीर्ति कर रहे हैं ते साहिबजादियां दी जिहड़ी शहादतां हन सदियां सदियां तो हर एक सिख जिथे भी गुरु नानक नाम लेवा गुरु सिख वसदा है इन्हां दिहाड़ियां नूं मनाउंदा है ते उन्हां बाबियां नूं निक्कियां जिंदा वड्डे साकियां नूं चेते करके अपने अंदर भी झात मारदा है ते जागृति लियांदा है कि क्या मैं भी आत्मक तौर ते जी रहा हाँ या नहीं जी रहा। साहिब दी बाणी कहिंदी है आखां जीवा विसरै मर जाओ आखण औखा साचा नाओ। ते फिर जरूर अपने अंदर पड़चोल करदा है कि क्या जाना किव मरेंगे कैसा मरना होए जेकर साहिब मनो ना विसरै ता सहला मरना होए। मैं ज्यादा विस्तार विच ना जावां क्योंकि पंत की महान शख्सियत भाई मनिंदर सिंह जी श्रीनगर वाले जिन्होंने आप सिख संगत बहुत प्यार करदियां हो भाई साहब जी भी थोड़े समय विच पहुंच रहे हैं। सो मैं क्योंकि समा साढ़ा 8:30 तक सी पर भाई साहब जिन्नी कु देर तक पहुंचते उन्नी देर तक इस तरह कीर्तन को निरंतर रखना है। अज का जिहड़ा विशेष दीवान मेरे अति सत्कारयोग फीर भाई मोहिंदर सिंह जी जड़े सच्चे सुचे कीर्तनीय हैं क्योंकि इन्हां दे अंदर जज्बा है तड़प है गुरु साहब की हजूरी भी जो भी बचन जड़ा भी बुलारा कहता है उसनों अपने मन के अंदर उस गल की अहमियत पता होंदी है कि मैं सच कह रहा हाँ या झूठ कह रहा हाँ। तो भाई साहब ने पिछले समय विच बहुत निघा सहयोग सानू बख्शिया पंत की चढ़ती कला वास्ते ते पिछले साल भी यह समागम उलीके सन इस साल भी सानू सारे नू सद्दा पत्र दिता आओ भाई रल मिल के बैठ के उन्हां बाबिया दी कहानियां नू उन्हां लासानी शहादतां नू चेते करांगे। पिछले दिनां दे अंदर सत्कारयोग सरदार मनमोहन सिंह जी जिहड़े दिल्ली सिख गुरुद्वारा मैनेजमेंट दे मैंबर साहिबान हन अते जम्मू की संगत के नाल इन्हां दा प्यार है मिंटू वीर जी होर सारे बहुत सारे ऐसे बैठे हैं जिन्होंने पंथक काजां विच सहयोग दिता। मैं ये गल तां कहन लगा हाँ कि पिछले दिनों के अंदर सरदार मनमोहन सिंह जी के मन च फुरना आया कि असी साहबजादियां दी जिहड़ी शहादतां हन घट्टो घट इस शहीदी हफ्ता जिते हर एक सिख मनाउंदा है असी भी इस नूं मनाईए। तो मैं याद है तकरीबन 1.5 महीना पहले 1-1.5 महीना पहले मैं फोन आया कि भाई साहब जी तुसी दिल्ली 26 तरीक की डेट नोट कर लो इत्थे तुसी हाजरी लगानी है 26 तरीक नूं 28 तरीक सॉरी। तो नाल ही इन्होंने गल की कि भाई साहब ने भेटा कोई नहीं जे देनी कि घट्टो घट एक कीर्तनियां का एक दसवंध जिहड़ा 365 दिनों 360 दिन या फिर 359 दिन
ਜਿਹੜੇ ਕੀਰਤਨੀਏ ਕੀਰਤਨ ਕਰਦੇ ਹਨ ਜਿੱਥੇ ਮਾਲਕ ਉਹਨਾਂ ਦਾ ਕਿਰਪਾ ਕਰਕੇ ਸਾਰਿਆਂ ਦੇ ਪਰਿਵਾਰਾਂ ਨੂੰ ਚੜ੍ਹਦੀ ਕਲਾ ਬਖਸ਼ਦਾ ਹੈ, ਉੱਥੇ ਇਹ ਘੱਟੋ ਘੱਟ 7 ਦਿਨ ਜਿਹੜੇ ਹਰ ਕੀਰਤਨੀਆਂ ਦਾ ਸੰਬੰਧ ਵਜੋਂ ਦੇਵੇ। ਅਤੇ ਮੈਂ ਇਹਨਾਂ ਨੂੰ ਕਿਹਾ ਕਿ ਵੈਸੇ ਵੀ ਸਾਨੂੰ ਵੀ ਹੁਣ ਜਾ ਕੇ ਸਮਝ ਆਈ ਹੈ, ਅਸੀਂ ਵੀ ਇਹਨਾਂ ਸ਼ਹੀਦੀ ਦਿਹਾੜਿਆਂ ਵਿੱਚ ਕਿਤੇ ਵੀ ਕੋਈ ਮਾਇਆ ਨਾ ਤਾਂ ਕਿਸੇ ਕੋਲ ਮੰਗਦੇ ਹਾਂ, ਜਿੱਥੇ ਵੀ ਕੋਈ ਕੀਰਤਨ ਕਰਨ ਲਈ ਬੁਲਾਵੇ, ਕਿਉਂਕਿ ਉਹਨਾਂ ਸਾਹਿਬਜ਼ਾਦਿਆਂ ਨੇ ਆਪਣੇ ਖੂਨ ਦੇ ਨਾਲ ਸਿੱਖੀ ਦਾ ਬੂਟਾ ਪ੍ਰਫੁੱਲਤ ਕੀਤਾ। ਅਤੇ ਘੱਟੋ ਘੱਟ ਇਹਨਾਂ ਸ਼ਹੀਦੀ ਦਿਹਾੜਿਆਂ 'ਤੇ ਅਸੀਂ ਜਿਹੜਾ ਆਪਣਾ ਦਸਵੰਧ ਜ਼ਰੂਰ ਉਹਨਾਂ ਸਾਹਿਬਜ਼ਾਦਿਆਂ ਦੇ ਚਰਨਾਂ ਵਿੱਚ ਲਗਾਈਏ। ਸੋ ਪਿਛਲੇ ਦਿਨਾਂ ਵਿੱਚ 28 ਤਰੀਕ ਨੂੰ ਜਦੋਂ ਸਮਾਗਮ ਨਜ਼ਦੀਕ ਆਇਆ ਅਤੇ ਮੈਨੂੰ ਇਹਨਾਂ ਨੇ ਕਿਹਾ ਕਿ ਭਾਈ ਸਾਹਿਬ ਤੁਸੀਂ ਕਿੰਨੇ ਵਜੇ ਪਹੁੰਚਣਾ ਹੈ। ਸੋ ਮੇਰੇ ਪਰਿਵਾਰ ਵਿੱਚ ਨਜ਼ਦੀਕੀ ਇੱਕ ਡੈਥ ਹੋ ਗਈ ਸੀ, ਜਿਸ ਕਾਰਨ ਮੈਂ ਇਹਨਾਂ ਨੂੰ ਆਪਣੀ ਟਿਕਟਾਂ ਵੀ ਭੇਜੀਆਂ ਜਿਹੜਾ ਅਸੀਂ ਆਪਣੇ ਕੋਲੋਂ ਕਰਵਾਈਆਂ ਸੀ, ਨਾਲ ਹੀ ਮੇਰੇ ਸਾਥੀ। ਅਤੇ ਮੈਂ ਇਹਨਾਂ ਨੂੰ ਕਿਹਾ ਕਿ ਮਾਮਾ ਜੀ ਪ੍ਰੋਗਰਾਮ ਵੀ ਜ਼ਰੂਰ ਪਹੁੰਚਾਂਗੇ, ਮੇਰੇ ਸਾਥੀ ਪਹੁੰਚਣਗੇ, ਮੇਰਾ ਸਹਾਇਕ ਸਿੰਘ ਜਿਹੜਾ ਉਹ ਸੈਂਟਰ ਵਿੱਚ ਕੀਰਤਨ ਕਰੇਗਾ, ਇੱਕ ਸਿੰਘ ਅਸੀਂ ਦਿੱਲੀ ਤੋਂ ਲੈ ਲਵਾਂਗੇ। ਅਤੇ ਅਸੀਂ ਤਾਂ ਪਹੁੰਚੇ, ਹਾਜ਼ਰੀ ਲਗਾਈ। ਸੋ ਮੈਂ ਇਹ ਗੱਲ ਥੋੜ੍ਹਾ ਜਿਹਾ ਵਿਸ਼ੇ ਤੋਂ ਹਟ ਕੇ ਕਿਉਂ ਕੀਤੀ ਹੈ, ਮਾਫ਼ ਕਰਨਾ, ਸਾਹਿਬਜ਼ਾਦਿਆਂ ਦੀ ਗੱਲ ਚੱਲ ਰਹੀ ਹੈ। ਅਤੇ ਇਹਨਾਂ ਨੇ ਇੰਟਰਵਿਊ ਵੀ ਦਿੱਤਾ ਸੀ, ਉਹ ਇੰਟਰਵਿਊ ਕਾਫ਼ੀ ਵਾਇਰਲ ਹੋਇਆ, ਅੱਜ ਵੀ ਲਾਈਵ ਚੱਲ ਰਿਹਾ ਹੈ ਕਿ ਵੈਸੇ ਵੀ ਮੈਂ ਫਤਿਹਗੜ੍ਹ ਸਾਹਿਬ ਦੀ ਧਰਤੀ 'ਤੇ 25 ਤਰੀਕ ਨੂੰ ਸਾਡੀ ਠੰਡੇ ਬੁਰਜ ਵਿਖੇ ਹਾਜ਼ਰੀ ਸੀ, ਉੱਥੇ ਹੀ ਇਹ ਅਨਾਊਂਸਮੈਂਟ ਕੀਤੀ ਸੀ ਕਿ ਅਸੀਂ ਕਿਧਰੇ ਵੀ ਕੋਈ ਸਾਨੂੰ ਇਹਨਾਂ ਸ਼ਹੀਦੀ ਹਫ਼ਤਿਆਂ ਵਿੱਚ ਬੁਲਾਵੇ, ਇਹ ਸ਼ਹੀਦੀ ਹਫ਼ਤਾ ਸਾਹਿਬਜ਼ਾਦਿਆਂ ਨੂੰ ਸਮਰਪਿਤ ਹੈ, ਕੋਈ ਮਾਇਆ ਦੀ ਗੱਲ ਨਹੀਂ। ਅਤੇ ਉੱਥੇ ਮੈਂ ਜੰਮੂ ਕਸ਼ਮੀਰ ਵਿਖੇ ਜਿਹੜਾ ਅਸੀਂ ਅਗਲੇ ਸਾਲ ਇਹ ਦਾਅਵਾ ਨਹੀਂ ਕੀਤਾ ਸੀ ਕਿਉਂਕਿ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵੀ ਦਾਅਵਾ ਨਹੀਂ ਕੀਤਾ ਜਾ ਸਕਦਾ, ਪਰ ਫੁਰਨਾ ਜ਼ਰੂਰ ਸੰਗਤ ਨਾਲ ਸਾਂਝਾ ਕੀਤਾ ਜਾ ਸਕਦਾ ਹੈ ਕਿ ਅਗਲੇ ਸਾਲ ਆਪਣੇ ਦਸਵੰਧ ਵਿੱਚੋਂ ਜੰਮੂ ਦੀ ਧਰਤੀ ਤੋਂ ਅਸੀਂ ਨਗਰ ਕੀਰਤਨ, ਕਿਉਂਕਿ ਬਹੁਤ ਸਾਰੇ ਬਜ਼ੁਰਗ ਐਸੇ ਹੁੰਦੇ ਹਨ, ਠੰਡ ਦੇ ਦਿਨ ਹੁੰਦੇ ਹਨ ਜਿਨ੍ਹਾਂ ਨੂੰ ਇਹ ਡਰ ਹੁੰਦਾ ਕਿ ਉੱਥੇ ਜਾਵਾਂਗੇ ਅਤੇ ਰਹਿਣ ਦਾ ਪ੍ਰਬੰਧ ਪਤਾ ਨਹੀਂ ਕਿਸ ਤਰ੍ਹਾਂ ਹੋਵੇਗਾ। ਹਰ ਇੱਕ ਦਾ ਮਨ ਜਦੋਂ TV ਤੁਸੀਂ ਘਰਾਂ 'ਚ ਵੇਖ ਰਹੇ ਹੁੰਦੇ ਹੋ ਨਾ ਇਹ ਸ਼ਹੀਦੀ ਹਫ਼ਤਾ, ਤੁਹਾਡਾ ਮਨ ਹੁੰਦਾ ਕਿ ਅਸੀਂ ਵੀ ਜਾ ਕੇ ਉੱਥੇ ਕਿਤੇ ਬਾਬਿਆਂ ਦੇ ਚਰਨਾਂ ਵਿੱਚ ਹਾਜ਼ਰੀ ਲਗਾਈਏ। ਪਰ ਦੂਰ ਹੋਣ ਦੇ ਕਾਰਨ ਹਰ ਕੋਈ ਡਰਦਾ ਹੈ ਕਿ ਸ਼ਾਇਦ ਉੱਥੇ ਵੈਸੇ ਵੀ ਲੱਖਾਂ ਦੀ ਤਾਦਾਦ ਵਿੱਚ ਸੰਗਤ ਪਹੁੰਚਦੀ ਹੈ, ਉੱਥੇ ਪ੍ਰਬੰਧ ਨਾ ਹੋਵੇ, ਮੁਸ਼ਕਲ ਹੋਵੇਗਾ। ਅਤੇ ਉਹ ਫਿਰ ਮੈਂ ਮਾਮਾ ਜੀ ਨੂੰ ਕਿਹਾ ਕਿ ਤੁਸੀਂ ਦੋ ਬੱਸਾਂ, ਉਹ ਦਸਵੰਧ ਸਾਡਾ ਕੀਰਤਨ ਦਾ ਮੇਰੇ ਸਾਲ ਵਿੱਚ ਹੋਵੇਗਾ, ਜਿੰਨਾ ਵੀ ਉਸਦੇ ਆਉਣ ਜਾਣ ਦਾ ਖਰਚਾ ਹੋਵੇਗਾ, ਦੋ ਬੱਸਾਂ ਤੁਸੀਂ ਫਤਿਹਗੜ੍ਹ ਸਾਹਿਬ ਦੀ ਧਰਤੀ 'ਤੇ ਲਿਆਓ, ਅਗਲੇ ਸਾਲ ਤੁਸੀਂ ਲੈ ਕੇ ਆਉਣੀਆਂ ਹਨ, ਕਿਉਂਕਿ ਉੱਥੇ ਸਿੰਘ ਸਾਹਿਬ ਗਿਆਨੀ ਹਰਪਾਲ ਸਿੰਘ ਜੀ ਜਿਨ੍ਹਾਂ ਦੇ ਨਾਲ ਦਾਸ ਦਾ ਗਹਿਰਾ ਸੰਬੰਧ ਹੈ, ਅਤੇ ਉਹਨਾਂ ਦੇ ਨਾਲ ਸੋਨੂੰ ਵੀਰ ਜੀ ਹਨ ਜਿਹੜੇ ਉੱਥੇ ਸਾਰਾ ਪ੍ਰਬੰਧ ਕਰਦੇ ਹਨ। ਮੇਰੀ ਗੱਲਬਾਤ ਹੋ ਚੁੱਕੀ ਸੀ ਕਿ ਅਸੀਂ ਤਕਰੀਬਨ 25 ਤਰੀਕ ਨੂੰ ਕ੍ਰਿਸਮਸ ਦੀ ਛੁੱਟੀ ਹੁੰਦੀ ਹੈ ਅਤੇ 24 ਤਰੀਕ ਨੂੰ ਅਸੀਂ ਉੱਥੇ ਪਹੁੰਚਾਂਗੇ, 24 ਰਾਤ ਵੀ ਉੱਥੇ ਗੁਜ਼ਾਰਾਂਗੇ, 25 ਰਾਤ ਠੰਡੇ ਬੁਰਜ ਸਮਾਗਮ ਹੁੰਦਾ ਹੈ ਉੱਥੇ ਗੁਜ਼ਾਰ ਕੇ 26 ਦੀ ਵਾਪਸੀ ਕਰਾਂਗੇ। ਸੋ ਮੈਂ ਇਹ ਸੰਗਤ ਵੀ ਤਾਂ ਦੱਸਣਾ ਜ਼ਰੂਰੀ ਕੀਤਾ ਕਿਉਂਕਿ ਮਾਫ਼ ਕਰਨਾ, ਜਦੋਂ ਅਸੀਂ ਕੋਈ ਸਟੇਜ ਤੋਂ ਗੱਲ ਕਹਿੰਦੇ ਹਾਂ ਨਾ ਉਹ ਬੜੇ ਦੂਰ ਤੱਕ ਜਾਂਦੀ ਹੈ, ਕਹਿਣ ਵਾਲਾ ਸ਼ਾਇਦ ਭੁੱਲ ਜਾਂਦਾ ਹੈ। ਸੋ ਜਿਹੜਾ ਇਹਨਾਂ ਨੇ ਇੰਟਰਵਿਊ ਦਿੱਤਾ ਸੀ ਉਸ ਇੰਟਰਵਿਊ ਵਿੱਚ ਮੈਂ ਵੀ ਸ਼ਾਮਿਲ ਸੀ, ਅਤੇ ਪਰ ਅਸੀਂ ਆਪਣਾ ਫਰਜ਼ ਨਿਭਾਉਂਦਿਆਂ ਮੇਰੇ ਸਾਥੀ ਪਹੁੰਚੇ, ਗੁਰੂ ਘਰ ਪ੍ਰੋਗਰਾਮ ਸੀ, ਸਮਾਗਮ ਸੀ, ਕਿਹੜੇ ਗੁਰੂ ਘਰ ਸੀ, ਮਾਤਾ ਸੁੰਦਰੀ ਹਾਲ ਵਿਖੇ ਸ਼ਾਇਦ ਜਾਂ ਇਸ ਤਰ੍ਹਾਂ ਗੁਰੂ ਘਰ ਸੀ, ਮੈਨੂੰ ਯਾਦ ਨਹੀਂ। ਅਸੀਂ ਆਪਣਾ ਫਰਜ਼ ਉੱਥੇ ਨਿਭਾਇਆ। ਅੱਜ ਦਾ ਇਹ ਵਿਸ਼ੇਸ਼ ਦੀਵਾਨ ਜਿਹੜਾ ਮੇਰੇ ਵੀਰ ਭਾਈ ਮੋਹਿੰਦਰ ਸਿੰਘ ਜੀ ਜਿਨ੍ਹਾਂ ਨੇ ਉਲੀਕਿਆ ਹੈ, ਉਹ ਵੀ ਸਾਡੇ ਸਹਿਯੋਗੀ ਹਨ। ਇੱਥੋਂ ਦੇ ਗਿਆਨੀ ਜੋਗਿੰਦਰ ਸਿੰਘ ਜੀ ਜਿਹੜੇ ਕਥਾਵਾਚਕ ਆਪ ਸੰਗਤਾਂ ਨੂੰ ਕਥਾ ਦੇ ਨਾਲ ਜੋੜਦੇ ਹਨ, ਬਹੁਤ ਸਾਰਾ ਸਹਿਯੋਗ ਦਿੱਲੀ ਵਿਖੇ ਸਾਨੂੰ ਮਿੰਟੂ ਵੀਰ ਜੀ ਬੈਠੇ ਹਨ, ਲਾਡੀ ਵੀਰ ਜੀ, ਰਾਜੂ ਵੀਰ ਜੀ ਇੱਥੋਂ ਦੇ ਪ੍ਰਧਾਨ ਸਾਹਿਬ, ਸਾਰਿਆਂ ਨੇ ਇਹ ਬਹੁਤ ਸਾਰਾ ਨਿੱਘਾ ਸਹਿਯੋਗ ਸਾਨੂੰ ਦਿੱਤਾ। ਗੁਰੂ ਸਾਹਿਬ ਕਿਰਪਾ ਕਰਨ ਕਿ ਇਹ ਸਾਂਝ ਸਾਡੀ ਬਣੀ ਰਹੇ। ਖਾਸ ਕਰਕੇ ਮਾਤਾਵਾਂ ਭੈਣਾਂ ਨੂੰ ਮੈਂ ਬੇਨਤੀ ਕਰਾਂਗਾ ਕਿ ਇਹ ਜਿਹੜਾ ਸ਼ਬਦ ਅਸੀਂ ਪੜ੍ਹਿਆ ਨਾ, ਆਪ ਲੀਏ ਲੜ ਲਾਏ ਦਰ ਦਰਵੇਸ਼ ਸੇ ਤਿੰਨ ਧਨ ਜਣੇਂਦੀ, ਮਾਓ ਆਏ ਸਫਲ ਸੇ ਆਜੋ, ਮਾਵਾਂ ਸਾਨੂੰ ਨਹੀਂ ਲੱਭਦੀਆਂ ਜਿਨ੍ਹਾਂ ਦੇ ਚਾਰ ਚਾਰ ਮਹੀਨਿਆਂ ਦੇ ਟੋਟੇ ਕੀਤੇ ਹਾਰ ਗੱਲਾਂ ਵਿੱਚ ਪੁਆਏ ਗਏ ਸੀ। ਇਹ ਤੁਹਾਡੇ ਵਿੱਚੋਂ ਮਾਵਾਂ ਸਨ, ਕਿਉਂਕਿ ਵਿਕਾਸਪੁਰੀ ਦੀ ਸੰਗਤ 'ਤੇ ਬਹੁਤ ਕਿਰਪਾ ਹੈ, ਵੀਰ ਬਜ਼ੁਰਗ ਬੈਠੇ ਹਨ। ਕਿਉਂਕਿ ਮੈਂ ਤੁਹਾਨੂੰ ਸਟੇਜ ਤੋਂ ਅਕਸਰ ਇਹ ਗੱਲ ਕਹਿੰਦਾ ਹਾਂ ਕਿ
इस कायनात का नियम बने है कि मेल पार्ट जिहड़ा है ना वह बाहर काम करता है, जिहड़ा फीमेल पार्ट है वह घर चलांदा है, तो बच्चे का 80% जिहड़ा समा मां दे नाल गुजरता है, 20% पिता दे नाल। मां फिर ओह जी होवे जिन्हां दा जिन्हां ने सिदक नहीं उन्हां दा डोलिया, ते बाबा बंदा सिंह बहादुर जिन्हां नूं गुरदास नगर गढ़ी तों जदों गिरफ्तार करके लिआंदा गया, ध्यान देना जी, जदों उन्हां नूं गिरफ्तार किया गया तो दिल्ली विखे लिआंदा गया, दिल्ली विखे लिआ के जदों उन्हां दा अखीरला समां शहादत दा आया तो उन्हां दे गोद दे अंदर 4 साल दा बच्चा उस जल्लाद ने पाया ते नाल ही खंजर दिता, लै भाई अपने बच्चे नूं कतल कर। ते बाबा बंदा सिंह बहादुर ने कहा कि ये तो मेरा बच्चा है, अगर इसकी जगह तेरा बच्चा भी मेरी गोद के अंदर होता मैं उसनू भी कतल नहीं करना सी, क्योंकि साढ़े गुरु की सिक्ख्या ये नहीं है। ते उन्होंने डरावे दिते गए, तसीहे दिते गए, जबूरा दे नाल उन्हों का मास नोचया गया, ते उस तो बाद उन्होंने बच्चे उस जल्लाद ने खंजर दे नाल उन्हों का कलेजा कढ के बाबा बंदा सिंह बहादुर के मूँह च तुणिया। ਇਹੋ ਜਿਹੀ ਸਿੱਖੀ ਦੀ ਅਸੀਂ ਵਾਰਸ ਹਾਂ, ਕਿਉਂਕਿ ਮੈਂ ਕਦੇ ਕਦੇ ਕਿਧਰੇ ਆਉਣ ਦਾ ਸਮਾਂ ਲੱਗਦਾ ਹੈ, ਭਾਈ ਮਹਿੰਦਰ ਸਿੰਘ ਜੀ ਦੱਸਦੇ ਹਨ ਕਿ ਬਹੁਤ ਪਿਆਰ ਵਾਲੀ ਸੰਗਤ ਹੈ ਸਾਡੇ ਵਿਕਾਸਪੁਰੀ। ਮੈਂ ਇੱਕੋ ਹੀ ਬੇਨਤੀ ਸਿਰਫ ਤੁਹਾਨੂੰ ਕਰਦਾ ਜੇ ਕਿ ਅਸੀਂ ਇਹ ਰੀਸੈਂਟਲੀ ਨਾ 3 ਸਾਲ ਦਾ ਸਰਵੇ ਇੰਡੀਆ ਦੀਆਂ 10 ਸਟੇਟਾਂ ਵਿੱਚ ਕੀਤਾ ਜੇ, ਅੱਜ ਸਾਡੀਆਂ ਉਮਰਾਂ ਜਿਹੜੀਆਂ ਪਹਿਲੇ 100-100 ਸਾਲ ਸਨ ਨਾ, ਅੱਜ ਸਿਰਫ ਜਿਹੜਾ ਆਰੋਗੀ ਸਰੀਰ ਜਿਸਨੂੰ ਅਸੀਂ ਕਹਿ ਸਕਦੇ ਹਾਂ ਉਹ 40-45 ਈਅਰਸ ਹੈ। ਉਸ ਤੋਂ ਬਾਅਦ ਡਾਇਬਟੀਜ਼ ਆ ਜਾਣੀ ਹੈ, ਸ਼ੂਗਰ ਆ ਜਾਣੀ ਹੈ, ਜਾਂ BP ਆ ਜਾਣਾ। ਬੱਚੇ ਨੂੰ ਅਸੀਂ ਇੰਤਜ਼ਾਰ ਕਰਦੇ ਹਾਂ ਕਿ 18 ਸਾਲ ਦਾ ਹੋਵੇਗਾ, 20 ਸਾਲ ਦਾ ਹੋਵੇਗਾ, ਉਸ ਤੋਂ ਬਾਅਦ ਉਸ ਵਾਲੇ ਪਾਸੇ ਧਿਆਨ ਦੇਵਾਂਗੇ। 6 ਸਾਲ ਤੋਂ ਲੈ ਕੇ 12 ਸਾਲ ਦੀ ਉਮਰ ਬੱਚੇ ਦੀ ਅਗਰ ਮਾਂ ਸੁਚੇਤ ਹੋ ਗਈ, ਇਸ ਸਮੇਂ ਬੱਚੇ ਦੀ ਨਾ ਅਕੈਡਮਿਕ ਐਜੂਕੇਸ਼ਨ ਜਿਹੜੀ ਹੈ ਉਹ ਬੜੀ ਜ਼ਿਆਦਾ ਉਸਦਾ ਬੋਝ ਨਹੀਂ ਹੁੰਦਾ। ਇਹ ਧਿਆਨ ਦੇਣਾ, ਸਾਰੀਆਂ ਮਾਤਾਵਾਂ ਭੈਣਾਂ ਵੀਰ ਵੀ ਬੈਠੇ ਹਨ ਜਿਹੜੇ ਜਿਨ੍ਹਾਂ ਦੇ ਘਰ ਦੇ ਨਹੀਂ ਆਏ, ਅੱਜ ਦੇ ਸਮੇਂ ਦੇ ਅੰਦਰ ਤੁਸੀਂ 6 ਸਾਲ ਤੋਂ ਲੈ ਕੇ 12 ਸਾਲ ਦੇ ਬੱਚੇ ਨੂੰ ਇਹ ਜਿਹੜੇ 6 ਸਾਲ ਅਗਰ ਤੁਸੀਂ ਉਸਨੂੰ ਗੁਰਮਤਿ ਦੀ ਤਿਆਰੀ ਕਰਵਾ ਦਿਓ, ਉਸ ਤੋਂ ਬਾਅਦ ਉਹ ਬੱਚਾ ਚਿੱਕੜ ਵਿੱਚ ਵੀ ਖੜਾ ਹੋਵੇਗਾ ਨਾ, ਸ਼ਰਾਬੀਆਂ 'ਚ ਖੜਾ ਹੋਵੇਗਾ ਨਾ, ਤੁਹਾਨੂੰ ਚਿੰਤਾ ਕਰਨ ਦੀ ਲੋੜ ਨਹੀਂ ਉਸ ਮਾਂ ਨੂੰ ਕਿ ਮੇਰੇ ਬੱਚੇ ਨੂੰ ਨਸ਼ੇ ਦੀ ਲੱਤ ਲੱਗੇਗੀ, ਕਿਉਂਕਿ ਉਸ ਬੱਚੇ ਨੂੰ ਸਮਝ ਆ ਜਾਵੇਗੀ ਕਿ ਕਮਲ ਦਾ ਫੁੱਲ ਚਿੱਕੜ ਵਿੱਚ ਵੀ ਹੋਵੇ ਤਾਂ ਵੀ ਆਪਣੀ ਖੁਸ਼ਬੂ ਦਿੰਦਾ ਹੈ, ਅਗਰ ਸ਼ਰਾਬੀਆਂ 'ਚ ਵੀ ਖੜਾ ਹੋਵੇਗਾ ਨਾ ਤਾਂ ਉੱਥੇ ਕਹੇਗਾ, ਅਗਰ ਉਹਨੂੰ ਉਸਦੇ ਦੋਸਤ ਕਹਿਣਗੇ ਨਾ ਆਹ ਭਾਈ ਥੋੜ੍ਹਾ ਨਸ਼ਾ ਕਰ ਲਈਏ, ਉਹ ਕਹੇਗਾ ਕਿਹੜਾ ਨਸ਼ਾ ਕਰਨਾ ਹੈ, ਆਓ ਮੈਂ ਤੁਹਾਨੂੰ ਦੱਸਦਾ। ਗੁਰੂ ਨਾਨਕ ਸਾਹਿਬ ਨੇ ਉਸ ਸਮੇਂ ਜਿਹੜੇ ਪਰਬਤਾਂ 'ਤੇ ਬੈਠੇ ਜੋਗੀ ਸਨ ਉਹਨਾਂ ਨੂੰ ਕਿਹਾ ਸੀ ਕਿਹੜਾ ਨਸ਼ਾ ਤੁਸੀਂ ਕਰਕੇ ਘਰ ਬਾਰ ਤਿਆਗ ਕੇ ਇੱਥੇ ਬੈਠੇ ਹੋ, ਗੁੜ ਕਰ ਗਿਆਨ ਧਿਆਨ ਕਰ ਧਾਵੈ ਕਰ ਕਰਨੀ ਕਸ ਪਾਈਐ ਪਾਠੀ ਪਵਨ ਪ੍ਰੇਮ ਕਾ ਪੋਚਾ ਇਤ ਰਸ ਅਮਿਓ ਚੁਆਈਐ। ਮੈਂ ਖਾਸ ਕਰਕੇ ਬੇਨਤੀ ਤਾਂ ਕੀਤੀ ਹੈ ਕਿ ਬਹੁਤ ਭਿਆਨਕ ਸਮਾਂ ਸਾਡੇ 'ਤੇ ਚੱਲ ਰਿਹਾ ਹੈ, ਭਾਵੇਂ ਸਿੱਖੀ ਚੜ੍ਹਦੀ ਕਲਾ ਵਿੱਚ ਹੈ, ਕਦੀ ਢਹਿੰਦੀ ਕਲਾ ਵਿੱਚ ਹੋ ਹੀ ਨਹੀਂ ਸਕਦੀ। 700 ਸਾਲ ਮੁਗਲ ਸਲਤਨਤ ਦੀ ਜੜ ਉਖਾੜਨ ਵਾਲਾ ਸਿੱਖ ਯੋਧਾ ਜਰਨੈਲ ਬਾਬਾ ਬੰਦਾ ਸਿੰਘ ਬਹਾਦਰ ਨੇ ਜਦੋਂ ਸਿੱਖ ਰਾਜ ਕਾਇਮ ਕੀਤਾ, ਇਸ ਤੋਂ ਵੱਡੀ ਹਿਸਟਰੀ ਇੱਥੇ ਕੋਈ ਨਹੀਂ ਹੋ ਸਕਦੀ। ਪਰ ਫਿਰ ਵੀ ਸਾਨੂੰ ਸੁਚੇਤ ਬਹੁਤ ਰਹਿਣਾ ਪੈਣਾ ਹੈ। ਨੌਜਵਾਨ ਵੀਰ ਬੈਠੇ ਹਨ, ਬੇਨਤੀ ਹੈ, ਇਹ ਜਿਹੜੀ ਦਸਤਾਰ ਸਾਨੂੰ ਮਿਲੀ ਹੈ ਨਾ, ਇੱਕੋ ਹੀ ਬਸ ਗੱਲ, ਅੱਜ ਇਹ ਜੂੜੀਆਂ ਸਾਡੇ ਪਟਕਿਆਂ ਦੇ ਪਿੱਛੇ ਆ ਗਈਆਂ। ਅੱਜ ਤੁਸੀਂ ਵੇਖੋ ਮੋਟਰਸਾਈਕਲਾਂ 'ਤੇ, ਉਹ ਕਿਤੇ ਸਾਹਿਬਜ਼ਾਦਿਆਂ ਨੂੰ ਚੇਤੇ ਕਰ ਲਈਏ ਜਦੋਂ ਉਹ ਉਹਨਾਂ ਨੇ ਵਜ਼ੀਰ ਖਾਨ ਨੇ ਪੂਰੀ ਤਿਆਰੀ ਕੀਤੀ ਕਿ ਅੱਜ ਕਚਹਿਰੀ ਦੇ ਅੰਦਰ ਆਉਣਗੇ, ਅਤੇ ਉਸਨੇ ਉਹ ਬਾਹਰੋਂ ਜਾਲਾ ਹੀ ਇਹੋ ਜਿਹਾ ਤਿਆਰ ਕੀਤਾ ਕਿ ਜਦੋਂ ਅੰਦਰ ਵੜਨਗੇ ਅਤੇ ਸਿਰ ਝੁਕਾ ਕੇ ਉਹਨਾਂ ਨੂੰ ਪਹਿਲੇ ਅੰਦਰ ਵੜਨਾ ਪੈਣਾ, ਅਤੇ ਅਸੀਂ ਕਹਾਂਗੇ ਕਿ ਗੁਰੂ ਦੇ ਲਾਲ ਝੁੱਕ ਗਏ ਹਨ, ਅਤੇ ਵਾਹ ਉਹ ਸਾਹਿਬਜ਼ਾਦੇ ਜਿਹੜੇ ਅੰਦਰ ਵੜਨ ਤੋਂ ਪਹਿਲੇ ਜਿਨ੍ਹਾਂ ਨੇ ਵਜ਼ੀਰ ਖਾਨ ਦੀ ਕਚਹਿਰੀ ਵਿੱਚ ਆਪਣੀ ਜੁੱਤੀ ਰੱਖੀ, ਉਸ ਤੋਂ ਬਾਅਦ ਉਸ ਕਚਹਿਰੀ ਵਿੱਚ ਵੜੇ। ਕਿਉਂ? ਉਹ ਇਸ ਦਸਤਾਰ ਦਾ ਮੁੱਲ ਜਾਣਦੇ ਸਨ। ਕਿਤੇ ਭਾਈ ਤਾਰੂ ਸਿੰਘ ਜੀ ਨੂੰ ਚੇਤਾ ਕਰ ਲਈਏ। ਮੈਂ ਕਹਿੰਦਾ ਆਪਣੇ ਬੱਚਿਆਂ ਨੂੰ ਤੁਸੀਂ ਨਾ ਘਰ ਜਾ ਕੇ ਅੱਜ ਦੇ ਦਿਨ, ਬੇਨਤੀ ਜੇ ਮੇਰੀ, ਕਿਉਂਕਿ ਤੁਸੀਂ ਮੇਰੀਆਂ ਮਾਂ ਦੇ ਸਮਾਨ ਬੈਠੀਆਂ ਹੋ, ਭੈਣਾਂ ਬੈਠੀਆਂ ਹੋ, ਆਪਣੇ ਬੱਚਿਆਂ ਨੂੰ ਜਾ ਕੇ ਨਾ ਇੱਕ ਐਨਾਲਾਈਜ਼ ਕਰਦੇ ਹਾਂ ਨਾ, ਅਸੀਂ ਬੱਚੇ ਨੇ ਇਸ ਸਾਲ ਕਿੰਨੇ ਨੰਬਰ ਲਏ, ਟੌਪ ਵਿੱਚ ਕਿੰਨਾ ਗਿਆ, ਇਹ ਸਮਾਗਮ ਕਿਉਂ ਕਰਵਾਉਂਦੇ ਹਾਂ ਅਸੀਂ? ਤੁਸੀਂ ਐਨਾਲਾਈਜ਼ ਕਰਿਓ, ਬੱਚਿਆਂ ਨੂੰ ਪੁੱਛਿਓ ਸ਼ਾਹਰੁਖ ਖਾਨ ਕੌਣ ਹੈ, ਅਮਿਤਾਬ ਬੱਚਨ ਕੌਣ ਹੈ। ਤੁਸੀਂ ਜ਼ਿਆਦਾ ਨਹੀਂ 6 ਸਾਲ ਦੇ ਬੱਚੇ ਤੋਂ ਪੁੱਛਣਾ ਸ਼ੁਰੂ ਕਰ ਦਿਓ। ਵੈਸੇ ਤਾਂ ਬੱਚਾ ਅੱਜ 3 ਸਾਲ ਦਾ ਵੀ ਮੋਬਾਈਲ ਪੂਰਾ ਚਲਾ ਲੈਂਦਾ ਜੀ, 18 ਸਾਲ ਦੇ ਬੱਚੇ ਨੂੰ ਪੁੱਛ ਕੇ ਵੇਖੋ ਭਾਈ ਸੁੱਖਾ ਸਿੰਘ, ਭਾਈ ਮਹਿਤਾਬ ਸਿੰਘ ਕੌਣ ਸਨ, ਭਾਈ ਮਨੀ ਸਿੰਘ ਜੀ ਕੌਣ ਸਨ। ਨਹੀਂ ਜੇ ਪਤਾ ਹੋਵੇਗਾ, ਸ਼ਾਇਦ ਮੁਬਾਰਕ ਹੋਵੇਗੀ ਉਹਨਾਂ ਦੇ ਘਰ ਵੀ ਜਿਹਨਾਂ ਨੂੰ ਪਤਾ ਹੋਵੇ। ਤਸਵੀਰਾਂ ਮਨੋਕਾਲਪਤ ਹਨ, ਪਰ ਫਿਰ ਵੀ ਅਗਰ ਤਸਵੀਰਾਂ ਅਸੀਂ ਲਗਾਉਂਦੇ ਹਾਂ ਨਾ
ਤੇ ਅੱਜ ਸਿੱਖ ਦਾ ਰੋਲ ਮਾਡਲ, ਅੱਜ ਨੌਜਵਾਨਾਂ ਦੇ ਰੋਲ ਮਾਡਲ ਪਤਾ ਕਿਸਨੇ ਆਉਣਾ ਸੀ? ਬਾਬਾ ਬੰਦਾ ਸਿੰਘ ਬਹਾਦਰ ਭਾਈ ਮਣੀ ਸਿੰਘ ਜੀ, 94 ਸਾਲ ਦੀ ਉਹਨਾਂ ਦੀ ਉਮਰ, ਤੇ ਇੱਕ ਇੱਕ ਬੰਦ ਉਹਨਾਂ ਦਾ ਕੱਟਿਆ ਗਿਆ। ਉਹ ਕਿਸ ਲਈ ਸੀ? ਇਹ ਬਹੁਤ ਮਹਿੰਗੀ ਸਾਨੂੰ ਸਿੱਖੀ ਮਿਲੀ ਹੈ, ਦਸਤਾਰਾਂ ਜਿਹੜੀਆਂ ਮਿਲੀਆਂ ਹਨ, ਗੁਰੂ ਕਿਰਪਾ ਕਰੇ, ਰਹਿਮਤ ਕਰੇ। ਮੈਂ ਥੋੜ੍ਹਾ ਜਿਹਾ ਮਨ ਦਾ ਵਲਵਲਾ ਸੀ, ਸ਼ਬਦ ਮੈਂ ਭਾਵੇਂ ਇੱਕ ਸੁਣਾਵਾਂਗਾ ਕਿਉਂਕਿ ਭਾਈ ਸਾਹਿਬ ਪਹੁੰਚੇ ਨਹੀਂ, ਪਰ ਇਹ ਜਿਹੜੀਆਂ ਵਿਚਾਰਾਂ ਅਸੀਂ ਨਾ ਕਰਦੇ ਤੇ ਬਹੁਤ ਜ਼ਰੂਰੀ ਸਨ। ਮਾਤਾਵਾਂ ਭੈਣਾਂ ਨੂੰ ਬੇਨਤੀ ਹੈ, ਤੁਸੀਂ ਇੰਤਜ਼ਾਰ ਕਰਦੇ ਹੋ ਕਿ ਮੇਰਾ ਬੱਚਾ 20 ਸਾਲ ਦਾ ਹੋਏਗਾ ਤੇ ਇੰਜੀਨੀਅਰ ਬਣੇਗਾ, ਡਾਕਟਰ ਬਣੇਗਾ 25 ਸਾਲ ਦਾ, ਤੇ ਕਿੰਨੀ ਮੁਬਾਰਕ ਉਸ ਮਾਂ ਨੂੰ ਹੋਵੇਗੀ। ਆਪਣੇ ਮਨ ਨੂੰ ਪੁੱਛ ਕੇ ਵੇਖਿਓ ਕਿ ਜਿਸ ਮਾਂ ਦਾ ਬੱਚਾ 12 ਸਾਲ ਦੀ ਉਮਰ ਵਿੱਚ ਨਿਤਨੇਮ ਤਿਆਰ ਕਰਕੇ ਖੰਡੇ ਬਾਟੇ ਦੀ ਪੋਲ ਲੈ ਕੇ ਜਦੋਂ ਕਲਗੀਧਰ ਪਾਤਸ਼ਾਹ ਦੇ ਸਕੂਲ ਵਿੱਚ ਦਾਖਲਾ ਲਵੇਗਾ, ਉਹ ਮਾਂ ਆਪਣੇ ਫਕਰ ਮਹਿਸੂਸ ਕਰੇਗੀ ਕਿ ਗੁਰੂ ਸਾਹਿਬ ਜੀ ਮੈਨੂੰ ਇਸ ਸੰਸਾਰ ਵਿੱਚ ਭੇਜ ਕੇ ਤੁਸੀਂ ਇੱਕ ਔਰਤ ਜਾਤ ਵਿੱਚ ਭੇਜਿਆ ਤੇ ਮੈਨੂੰ ਮਾਂ ਬਣਾਇਆ ਤੇ ਮੈਂ ਆਪਣਾ ਫਰਜ਼ ਅਦਾ ਕਰ ਦਿੱਤਾ ਹੈ। ਇਸ ਲਈ ਸ਼ਾਇਦ ਉਹ ਬੱਚਾ ਡਾਕਟਰ ਬਣ ਕੇ, ਪਾਇਲਟ ਬਣ ਕੇ, ਨਾਲ ਦੀ ਕੰਧ ਦੇ ਵਿੱਚ ਉਹ ਬਜ਼ੁਰਗ ਮਾਤਾ ਪਿਤਾ ਸੁੱਤੇ ਹਨ ਤੇ ਉਹਨਾਂ ਨੂੰ ਰੋਟੀ ਨਹੀਂ ਜੇ ਪੁੱਛੇਗਾ, ਪਰ ਜਿਸ ਬੱਚੇ ਨੇ ਬਚਪਨ ਵਿੱਚੋਂ ਗੁਰੂ ਨਾਨਕ ਸਾਹਿਬ ਦੀ ਤਾਲੀਮ ਲਈ ਹੋਵੇਗੀ, ਉਹ ਬੱਚਾ ਭਾਵੇਂ ਗਰੀਬੀ ਹਾਲਤ ਵਿੱਚ ਵੀ ਹੋਵੇਗਾ, ਰਾਤੀ 12 ਵਜੇ ਮਜ਼ਦੂਰੀ ਕਰਕੇ ਆਵੇਗਾ ਨਾ, ਤੇ ਆਪਣੇ ਬਜ਼ੁਰਗ ਪਿਤਾ ਨੂੰ ਜ਼ਰੂਰ ਪੁੱਛੇਗਾ, ਪਿਤਾ ਜੀ ਤੁਸੀਂ ਦਵਾਈ ਲਈ ਜਾਂ ਨਹੀਂ ਲਈ? ਇਹ ਗੁਰੂ ਨਾਨਕ ਦਾ ਫਲਸਫਾ ਜੇ ਅੱਜ ਬਜ਼ੁਰਗਾਂ ਨੂੰ ਘਰੋਂ ਘਰ ਦੇ ਅੰਦਰ ਸਤਿਕਾਰ ਸਾਡਾ ਦਿਨ ਬ ਦਿਨ ਘਟਦਾ ਜਾ ਰਿਹਾ ਹੈ। ਸੋ ਕੋਸ਼ਿਸ਼ ਕਰੀਏ, ਗੁਰੂ ਕਿਰਪਾ ਕਰੇ। ਆਓ ਸ਼ਬਦ ਪੜ੍ਹਦੇ ਹਾਂ ਸਾਰੇ ਨਾਲ ਮਿਲ ਕੇ। ਮੈਂ ਸ਼ਬਦ ਪਹਿਲੇ ਛੇੜਿਆ ਸੀ, ਬਹੁ ਰਾਮ ਕਾਹੇ ਆਵੇਂਗੇ, ਸਾਰੇ ਸ਼ਬਦ ਪੜ੍ਹਦੇ ਹਾਂ। ਰਾਮ ਨਾਮ ਗੁਣ ਗਾਏ ਲੈ ਮੀਤਾ, ਹਰ ਸਿਮਰਤ ਤੇਰੀ ਲਾਜ ਰਹੇ, ਹਰ ਸਿਮਰਤ ਜਮ ਕੱਛ ਨਾ ਕਹੇ। ਇੰਨੀ ਕੁ ਦੇਰ ਭਾਈ ਸਾਹਿਬ ਜੀ, ਉਮੀਦ ਹੈ ਕਿਉਂਕਿ ਰਸਤੇ ਵੀ ਟ੍ਰੈਫਿਕ ਸੀ ਜਿਸ ਤਰ੍ਹਾਂ ਭਾਈ ਸਾਹਿਬ ਨੇ ਦੱਸਿਆ ਹੈ, ਪਹੁੰਚ ਜਾਣਗੇ। ਆਓ ਸਾਰੇ ਰਲ ਮਿਲ ਕੇ ਗਾਇਨ ਕਰੀਏ ਜੀ। ਰਾਮ ਨਾਮ ਗੁਣ ਗਾਏ ਲੈ ਮੀਤਾ, ਹਰ ਸਿਮਰਤ ਤੇਰੀ ਲਾਜ ਰਹੇ, ਤੇ ਫਿਰ ਹਰ ਸਿਮਰਤ ਜਮ ਕੱਛ ਨਾ ਕਹੇ। ਸਾਰੇ ਰਲ ਮਿਲ ਕੇ ਗਾਇਨ ਕਰੀਏ ਜੀ। ਰਾਮ ਨਾਮ ਗੁਣ ਗਾਏ ਲੈ ਮੀਤਾ, ਹਰ ਸਿਮਰਤ ਤੇਰੀ ਲਾਜ ਰਹੇ। ਰਾਮ ਨਾਮ ਗੁਣ ਗਾਏ ਲੈ ਮੀਤਾ, ਹਰ ਸਿਮਰਤ ਤੇਰੀ ਲਾਜ ਰਹੇ। ਰਾਮ ਨਾਮ ਕਰੋ ਕਿਰਪਾ ਲੈ ਮੀਤਾ, ਹਰ ਸਿਮਰਤ ਤੇਰੀ ਲਾਜ ਰਹੇ, ਹਰ ਸਿਮਰਤ ਤੇਰੀ ਲਾਜ ਰਹੇ, ਹਰ ਸਿਮਰਤ ਜਮ ਕੱਛ ਨਾ ਕਹੇ, ਹਰ ਸਿਮਰਤ ਤੇਰੀ ਲਾਜ ਰਹੇ, ਹਰ ਸਿਮਰਤ ਜਮ ਕੱਛ ਨਾ ਕਹੇ। ਤੇਰੀ ਲਾਜ ਰਹੇ, ਰਾਮ ਨਾਮ ਗੁਣ ਗਾਏ ਲੈ ਮੀਤਾ, ਹਰ ਸਿਮਰਤ ਤੇਰੀ ਲਾਜ ਰਹੇ। ਰਾਜ ਮਾ ਤੇਰੇ ਕਾਜ ਨਾ ਵਿਖੇ ਜਜਾ, ਤੇਰੇ ਕਾਜ ਨਾ ਵਿਖੇ ਜਜਾ, ਇਸ਼ਟ ਮੀਤ ਜਾਣ ਸਭ ਛਲੇ, ਹਰ ਹਰ ਨਾਮ ਸਭ ਤੇਰੇ ਚਲੇ, ਹਰ ਹਰ ਨਾਮ ਸਭ ਤੇਰੇ ਚਲੇ, ਹਰ ਸਿਮਰਤ ਤੇਰੀ ਲਾ ਤੇਰੀ ਲਾਜ ਰਹੇ।
ਵਾਹਿਗੁਰੂ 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 ਜੀ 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 ਵਾਹਿਗੁਰੂ ਸਤਨਾਮ ਜੀ ਵਾਹਿਗੁਰੂ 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 ਜੀ ਸਤਨਾਮ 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 ਜੀ ਵਾਹਿਗੁਰੂ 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 ਜੀ ਰਾਮ ਨਾਮ ਗੁਣ ਗਾਏ ਨਿਮੀਤਾ ਹਰ ਸਿਮਰਤ ਤੇਰੀ ਲਾਜ ਰਹੇ ਹਰ ਸਿਮਰਤ ਤੇਰੀ ਲਾਜ ਰਹੇ ਹਰ ਸਿਮਰਤ ਤੇਰੀ ਲਾਜ ਰਹੇ ਤੇਰੀ ਲਾਜ ਰਹੇ ਆਓ ਸਤਸੰਗ ਜੀ ਜਕਾਰੇ ਦੇ ਸ਼ਬਦ ਪੜ੍ਹਦੇ ਹਾਂ ਸਾਰੇ ਰਲ ਮਿਲ ਕੇ ਸਾਰੇ ਨੇ ਹਾਜ਼ਰੀ ਗੁਰੂ ਚਰਨਾਂ ਵਿੱਚ ਲਗਾਉਣੀ ਹੈ ਜੀ ਜੈ ਜੈਕਾਰ ਜੈ ਜੈਕਾਰ ਜੈ ਜੈਕਾਰ ਕਰੇ ਸਭ ਕੋਈ ਜੈ ਜੈਕਾਰ ਕਰੇ ਸਭ ਕੋਈ ਹਰ ਮਨ ਤਨ ਵਸਿਆ ਸੋਈ ਜਿਨ੍ਹਾਂ ਦੇ ਮਨ ਤਨ ਵਿੱਚ ਉਹ ਮਾਲਕ ਪ੍ਰਭੂ ਵਸ ਜਾਂਦਾ ਹੈ ਉਹਨਾਂ ਦੀ ਜੈ ਜੈਕਾਰ ਹਰ ਥਾਂ ਤੇ ਹੁੰਦੀ ਹੈ ਅੱਜ ਸਾਹਿਬਜ਼ਾਦਿਆਂ ਨੂੰ ਯਾਦ ਕਰ ਰਹੇ ਹਾਂ ਉਹਨਾਂ ਦੀ ਜੈ ਜੈਕਾਰ ਕਰ ਰਹੇ ਹਾਂ ਆਹ ਸਾਰੇ ਰਲ ਮਿਲ ਕੇ ਗਾਇਨ ਕਰੀਏ ਜੀ ਜੈ ਜੈਕਾਰ ਜੈ ਜੈਕਾਰ ਜੈ ਜੈਕਾਰ ਕਰੇ ਸਭ ਕੋਈ
जयकार करे सब कोई जय जयकार करे सब कोई हर मन तन बसिया सोई जय जयकार करे सब हर मन तन बसिया ਸਮੁੱਚੇ ਪ੍ਰਬੰਧਕ ਕਮੇਟੀ ਦਾ ਧੰਨਵਾਦ ਜਿਹੜੇ ਜਿਨ੍ਹਾਂ ਨੇ ਭਾਈ ਮਹਿੰਦਰ ਸਿੰਘ ਜੀ ਨੂੰ ਸਹਿਯੋਗ ਦਿੱਤਾ ਹੈ ਆਪ ਸੰਗਤ ਦਾ ਧੰਨਵਾਦ ਜਿਨ੍ਹਾਂ ਨੇ ਬੜੀ ਇਕਾਗਰਤਾ ਦੇ ਨਾਲ ਬੈਠ ਕੇ ਸਾਹਿਬ ਦੀ ਬਾਣੀ ਨੂੰ ਸਰਵਣ ਕੀਤਾ ਹੈ ਹਰ ਜਸ ਲਾਈਵ ਜਿਹੜਾ ਚੱਲ ਰਿਹਾ ਹੈ ਵੀਰ ਥਾਂ ਥਾਂ ਤੇ ਪਹੁੰਚ ਕੇ ਰਾਂਚੀ ਵਿਖੇ ਵੀ ਸਾਡੇ ਨਾਲ ਸੀ ਅੱਜ ਸੋਸ਼ਲ ਮੀਡੀਆ ਬਹੁਤ ਵੱਡਾ ਹਥਿਆਰ ਹੈ ਸੋ ਜਿੱਥੇ ਜੰਮੂ ਦੀਆਂ ਸੰਗਤਾਂ ਵੀ ਇੱਥੋਂ ਦਾ ਲਾਈਵ ਵੇਖ ਰਹੀਆਂ ਹਨ ਕਿਉਂਕਿ ਸਾਨੂੰ ਪਤਾ ਸੀ ਵੀਰ ਜੀ ਨੇ ਲਾਈਵ ਕਰਨਾ ਹੈ ਮੈਂ ਆਪ ਸੰਗਤ ਨੂੰ ਬੇਨਤੀ ਕਰਦਾ ਕਿ ਭਾਈ ਮਹਿੰਦਰ ਸਿੰਘ ਜੀ ਜਿਨ੍ਹਾਂ ਦੇ ਅੰਦਰ ਇਹ ਦਰਦ ਜਾਗਿਆ ਪਿਛਲੇ ਸਾਲ ਵੀ ਇਹਨਾਂ ਨੇ ਸਮਾਗਮ ਉਲੀਕੇ ਸਨ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਸਮਰਪਿਤ ਕਰਕੇ ਆਪ ਸਾਰਿਆਂ ਨੇ ਅਰਦਾਸ ਕਰਨੀ ਹੈ ਕਿ ਭਾਈ ਸਾਹਿਬ ਜੀ ਇਸੇ ਤਰ੍ਹਾਂ ਸਿੱਖ ਪੰਥ ਦੀ ਸੇਵਾ ਕੀਰਤਨ ਦੇ ਰੂਪ ਵਿੱਚ ਕਰਦੇ ਰਹਿਣ ਤੇ ਇਹ ਵੀ ਇੱਕ ਨਾਮਵਰ ਜਥਿਆਂ ਵਿੱਚ ਭਾਈ ਸਾਹਿਬ ਜੀ ਆਪ ਸੰਗਤਾਂ ਦੀਆਂ ਅਸੀਸਾਂ ਦੇ ਨਾਲ ਮੈਨੂੰ ਉਮੀਦ ਹੈ ਕਿ ਅਗਲੇ ਸਾਲ ਗੁਰੂ ਸਾਹਿਬ ਕਿਰਪਾ ਕਰਨ ਸਾਹਿਬਜ਼ਾਦੇ ਕਿਰਪਾ ਕਰਨ ਭਾਈ ਸਾਹਿਬ ਦੇ ਸਿਰ ਉੱਪਰ ਮੇਰਾ ਤੇ ਬਖਸ਼ਿਸ਼ਾ ਭਰਿਆ ਹੱਥ ਰੱਖਣ ਤਾਂ ਕਿ ਹੋਰ ਇੱਜ਼ਤ ਮਾਨ ਸੰਗਤ ਵਿੱਚ ਹਾਸਲ ਕਰਕੇ ਥਾਂ ਥਾਂ ਤੇ ਸਿੱਖ ਸੰਗਤਾਂ ਨੂੰ ਕੀਰਤਨ ਦੇ ਨਾਲ ਸ਼ਿਰਸ਼ਾਰ ਕਰ ਸਕਣ ਆਪ ਸਾਰਿਆਂ ਦਾ ਇੱਕ ਵਾਰ ਫਿਰ ਬਹੁਤ ਬਹੁਤ ਧੰਨਵਾਦ ਫਿਰ ਜਦੋਂ ਸਮਾਂ ਬਣਿਆ ਇਸੇ ਤਰ੍ਹਾਂ ਸ਼ਬਦ ਰੂਪੀ ਸਾਂਝ ਫਿਰ ਬਣ ਆਵੇਗੀ ਹੋਈਆਂ ਬੇਅੰਤ ਭੁੱਲਾਂ ਚੁੱਕਾਂ ਦੀ ਖਿਮਾ ਕਰਨੀ ਜੀ ਗਜਬਜ ਕੇ ਬੁਲਾਓ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ